ਹੁਣ ਕਿੰਨਾ ਪੈਸਾ ਲੱਗਾ ਵਾ ਹੁਣ ਪੈਸਾ ਬਰਬਾਦ ਨਾ ਕਰਦਾ ਜੇ ਤੁਸੀਂ ਇੱਕ ਹਫਤਾ ਦਵਾਈ ਖਾਣੀ ਹੈ ਤੇ ਫਿਰ ਤੁਹਾਡਾ ਅੰਮੇ ਦਾ ਠੀਕ ਹੋਣਾ ਹੈ ਨਹੀਂ ਪੁੱਤ ਅੱਬਾ ਤੇਰਾ ਮੈਂ ਆ ਕਿ ਡਾਕਟਰ ਆ ਅੱਬਾ ਅੱਬਾ ਤਾਂ ਤੂੰ ਹੀ ਲੇਕਿਨ ਡਾਕਟਰ ਤਾਂ ਉਹ ਆਣਾ ਤੂੰ ਵੇ ਸਾਰੇ ਟੱਬਰ ਨੂੰ ਪਰੇਸ਼ਾਨ ਕਰਦੇ ਨੇ ਖੰਘ ਖੰਘ ਕੇ ਤੂੰ ਸਾਰਾ ਵੇੜਾ ਭਰ ਦੇਣਾ ਉਹ ਪੁੱਤ ਇਹ ਦੱਸ ਮੈਂ ਤੇਰਾ ਅੱਬਾ ਵਾਂ ਕਿ ਪਤਕਾ ਵੇੜਾ ਭਰ ਦੇਣਾ ਜਿਹੜੀ ਮੈਂ ਤੈਨੂੰ ਗੱਲ ਕਹਿਣ ਨੇ ਕੁੱਤੇ ਆ ਸੁਣਦਾ ਨਹੀਂ ਉਥੋਂ ਗੰਨਾ ਭਨ ਵੇ ਹਮੇ ਦਾ ਠੀਕ ਹੁੰਦਾ ਗੰਨਾ ਭਨ ਗੰਨਾ ਤਾਂ ਮੈਂ ਭਨ ਦੇਣਾ ਪ੍ਰੇਜ਼ ਵੀ ਕਰੋ ਭਾਜੀ ਆਵਦਾ ਪ੍ਰੇਜ਼ ਹੁਣ ਤੇਰੇ ਤੋਂ ਕਰਾਂ ਕਿ ਗੰਨੇ ਗੰਨਾ ਪੰਨ ਹੁਣ ਗੰਨਾ ਖਾਣਾ ਜ਼ਰੂਰੀ ਆ ਮਾਰ ਮਾਰ ਟੰਬੇ ਆ ਨਾ ਮੈਂ ਤੇਰਾ ਹਾਲ ਬੁਰਾ ਕਰ ਦੇਣਾ ਪੰਨ ਗੰਨਾ ਗੰਨਾ ਪੰਨ ਗੰਨਾ ਦਵਾਈ ਖਾਂਦਾ ਨਹੀਂ ਤੇ ਗੱਲਾਂ ਗੰਨੇ ਨਾਲ ਆਰਾਮ ਆਂਦਾ ਪਿਆ ਇਹੋ ਦੀ ਵੀ ਮਨ ਦਾ ਡਾਕਟਰ ਦੇ ਸਿਰ ਹੋਇਆ ਗੰਨਾ ਇਥੇ ਗੰਨੇ ਨਾਲ ਪਲਾ ਆਰਾਮ ਆਂਦਾ ਪਿਆ ਆ ਕੋ ਨਰਮ ਜੀਆ ਗੰਨਾ ਵੇਖੀ ਓਏ ਕੋ ਆਪਣੇ ਵਰਗਾ ਦੁਰਮੜ ਜਿਆ ਗੰਨਾ ਨਾ ਵੇਖ ਲਵੀ ਜਿਹੜਾ ਚਿੱਥੇ ਹੀ ਨਾ ਜਾਵੇ ਇਹ ਗੰਨਾ ਹੀ ਸਾਨੂੰ ਅੱਜ ਪਹਾੜ ਬਣ ਗਿਆ ਪਤਨ ਕੀ ਕਰੇਗਾ ਪਿਓ ਦੇ ਕਮਾ ਦਾ ਪਹਾੜ ਬਣਦਾ ਨਾ ਆਂਦਾ ਅੱਬਾ ਅੱਬਾ ਮਰੇ ਸੱਪ ਲੜ ਗਏ। ਉਹ ਕੀ ਹੋ ਗਿਆ? ਓਏ, ਕੋਈ ਮਾਂ ਮਰ ਗਈ ਆ। ਉਹ ਕੀ ਹੋਇਆ? ਮਾਂ ਮਰ ਗਈ ਸੱਪ ਲੜ ਗਏ। ਤੇਰਾ ਬੇੜਾ ਕਰਕ ਜੇ। ਉਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਹੈ? ਕਿੰਨੀ ਵਾਰੀ ਮੈਂ ਤੈਨੂੰ ਕਿਹਾ ਰੋਟੀ ਘੱਟ ਖਾਇਆ ਕਰ। ਹੁਣ ਪੈ ਗਿਆ ਨਾ ਮਿਰਗੀ ਦਾ ਦੌਰਾ। ਅੱਬਾ ਮਿਰਗੀ ਨਹੀਂ ਪਈ। ਉਹ ਮੇਰੀ ਲੱਤ ਤੇ ਸੱਪ ਲੜ ਗਿਆ। ਉਹ ਮਰ ਗਿਆ ਓਏ। ਉਹ ਕਿੱਥੇ ਲੜ ਗਿਆ ਸੱਪ? ਇੱਥੇ ਤੇਰਾ ਬੇੜਾ ਤਰ ਜੇ। ਓਏ। ਓਏ। ਉਹ ਲੱਤ ਨੂੰ ਛੱਡ ਉਹ ਸੱਪ ਨੂੰ ਵੇਖ ਉਹ ਸੱਪ ਤੇ ਮਰ ਜਾਣਾ ਅੱਬਾ ਅੱਬਾ ਸੱਪ ਜਿਹੜਾ ਮੇਰੀ ਕਾਰ ਥੱਲੇ ਆ ਗਿਆ ਵੀ ਉਹਨੇ ਮਰ ਜਾਣਾ ਵਾ ਮੈਨੂੰ ਡੰਗ ਵੱਜਾ ਮੈਂ ਮਰ ਜਾਣਾ ਮੈਨੂੰ ਬਚਾ ਉਹ ਪੁੱਤ ਤੇਰੀਆਂ ਕਿਹੜੀਆਂ ਲੱਤਾਂ ਕਿਤੇ ਟਾਇਰ ਨਾਲੋਂ ਘਾਟਾ ਓਏ ਕਿਹੜੀ ਲੱਤ ਤੇ ਡੰਗ ਮਾਰਿਆ ਸੱਜੀ ਤੇ ਕਿ ਖੱਬੀ ਤੇ ਓਏ ਅੱਬਾ ਸੱਜੀ ਤੇ ਉਹ ਫੇਰ ਖੈਰ ਆ ਫੇਰ ਕੱਲ ਹੀ ਕੁੱਤੇਆ ਚੀਕਾਂ ਮਾਰੀ ਜਾਣਾ ਓਏ ਅੱਬਾ ਇਹ ਬੰਬਾ ਕਿਹੜੇ ਸੱਜੀ ਲੱਤ ਤੇ ਪੱਥਰ ਲਵਾਇਆ ਵਾ ਉਹ ਸੱਜੀ ਲੱਤ ਤੇ ਮਾਸ ਦੀ ਆ ਓ ਪੁੱਤਰਾ ਮੈਨੂੰ ਛੱਡ ਕੇ ਨਾ ਜਾਈ ਓ ਮੈਨੂੰ ਕੱਲੇ ਨੂੰ ਛੱਡ ਕੇ ਨਾ ਜਾਈ ਓਏ ਅੱਬਾ ਮੈਂ ਕਿਹੜਾ ਕਿਸੇ ਜਾਂਦੇ ਨਾਲ ਚੱਲਾਵਾ ਓ ਮੈਨੂੰ ਸੱਬ ਲੜ ਗਿਆ ਮੈਨੂੰ ਬਚਾ ਲੈ ਓ ਪੁੱਤ ਤੂੰ 1 ਮਿੰਟ ਸਾਹ ਲੈ ਮੈਂ ਬਸ ਰੋਕਦਾ ਓਏ ਅੱਬਾ ਅਸੀਂ ਕਮਾਚਾ ਅਸੀਂ ਕਿਤੇ ਪਿਓ ਦੇ ਪਲਾਦੇ ਥੱਲੇ ਨਹੀਂ ਖਲੋਤੇ ਓ ਜਿੱਥੇ ਬੱਸ ਆ ਜਾਏਗੀ ਓ ਮੈਨੂੰ ਦਵਾ-ਦਵ ਕਾਰ ਲੈ ਜਾ ਓਏ ਅੱਛਾ ਓਏ ਓਠ ਓਏ ਓਠ ਮਰੇ ਪੁੱਤਰਾ ਓਏ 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 ਓ ਪੁੱਤ ਓ ਜੇ ਤੂੰ ਰਾਹ ਚ ਹੀ ਮਰ ਗਿਆ ਤੇ ਤਾਂ ਫਿਰ ਤੂੰ ਵੀ ਮਰ ਗਈ ਉਹ ਕਿਦਾਂ ਡੁੱਬ ਕੇ ਉਹ ਚੱਲ ਪੁੱਤ ਮੈਂ ਘਰ ਜਾ ਕੇ ਜੋਗੀ ਨੂੰ ਬੁਲਾਉਣਾ ਉਹ ਇਤਰਾ ਇਲਾਜ ਕਰੂਗਾ ਚੱਲ ਚੱਲ ਮੇਰਾ ਪੁੱਤ ਸ਼ੇਰ ਬਣ ਸ਼ੇਰ ਹੌਸਲਾ ਪੁੱਤ ਜੋਗੀ ਬਾਬਾ ਕਹਿੰਦਾ ਮੈਂ ਆ ਰਿਹਾ ਆ ਉਹ ਤੇਰੀ ਮਿਹਰਬਾਨੀ ਪੁੱਤ ਉਹਨੂੰ ਕਹੇ ਛੇਤੀ ਆ ਜਾ ਹਾਏ ਹਾਏ ਅੱਬਾ ਅੱਬਾ ਮੇਰਾ ਮੂੰਹ ਸੁੱਕਦਾ ਪਿਆ ਹੈ ਉਹ ਪੁੱਤ ਹੁਣ ਮੈਂ ਤੇਰਾ ਮੂੰਹ ਖੋਲ ਕੇ ਵਿੱਚ ਪਾਣੀ ਦਾ ਤਰੋਂਕਾ ਲਾ ਦਿਆਂ ਓਏ ਆਉਣ ਡਿਆ ਜੋਗੀ ਬਾਬਾ ਅੱਬਾ ਮੈਨੂੰ ਲੱਗਦਾ ਕਿ ਜ਼ਹਿਰ ਫੈਲੀ ਜਾ ਰਿਹਾ ਲੈ ਫੈਲੀ ਜਾ ਰਿਹਾ ਜ਼ਹਿਰ ਉਹ ਹੁਣ ਮੈਂ ਕਹੀਂ ਲੈ ਕੇ ਇਕੱਠਾ ਕਰਦਿਆਂ ਉਹ ਮੁੰਡਾ ਕਹਿ ਕੇ ਲੱਗਿਆ ਕਿ ਆਉਣ ਡਿਆ ਜੋਗੀ ਬਾਬਾ ਅੱਬਾ ਅੱਬਾ ਮੇਰੀ ਅੱਖਾਂ 'ਚ ਹਨੇਰਾ ਹੋ ਰਿਹਾ ਹੈ ਓ ਪੁੱਤ ਸਾਡੇ ਘਰ ਦੀ ਤੇ ਇੱਕ ਮਹੀਨੇ ਤੋਂ ਬਿਜਲੀ ਵੀ ਕੱਟੀ ਆ। ਓ ਨਹੀਂ ਤੇ ਮੈਂ ਤੇਰੀਆਂ ਅੱਖਾਂ ਅੱਗੇ ਵੱਡਾ ਬਲਬ ਲਾ ਦੇਣਾ ਸੀ। ਓਏ। ਓਏ। ਖੈਰ। ਵਸਦੇ ਰਹਿਣ ਦੁਆਰੇ ਕੀ ਕੋਠੇ ਕੀ ਚੁਬਾਰੇ ਖੈਰ। ਵਾਜੀ ਵਾ ਬਾਬਾ ਜੀ ਆ ਜਾਓ। ਕਿੱਥੇ ਐ? ਕਿੱਥੇ ਐ ਆ ਮੰਜੇ ਤੇ ਆ ਜੀ ਕਿੱਥੇ ਐ ਕਿੱਥੇ ਐ ਕਿੱਥੇ ਐ ਓਹ ਓ ਕੀ ਹੋ ਗਿਆ ਬਾਬਾ ਜੀ ਓਏ ਕਿੱਥੇ ਐ ਗੀ 조기 조기 तेरे इश्क ने की तारोगी लाल हनेरी नीला मुंह ते काले पैर शेर बकरी बिल्ली चूहा इट्ट कुत्ते दा फेर कदों दा चढ़या जहर आ घंटा के, के पहले हम्म एक्सीलेंट नाइस डंग हम्म बहुत बड़ा चवला भाई ਜੋਗੀ ਬਾਬਾ ਮੈਂ ਤੇ ਮੇਰਾ ਪੁੱਤਰ ਆ ਰਿਹਾ ਸੀ ਹਾਂ ਇਹਨੂੰ ਮੈਂ ਕਿਹਾ ਗੰਨਾ ਪਾਟ ਲਾ ਇਹਨੂੰ ਸੱਪ ਲੜ ਗਿਆ ਦਾ ਇਲਾਜ ਕਰ ਦਿਓ ਬਾਬਾ ਜੀ ਹੋ ਗਿਆ ਹੋ ਗਿਆ ਹੋ ਗਿਆ ਆਏ ਹਾਏ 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 ਆਏ ਹਾਏ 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 ਬਾਬਾ ਜੀ ਆ ਦੇਖੋ ਖਪਲਾ ਇਹ ਸੱਪ ਦਾ ਹੀ ਡੰਗਿਆ ਹ ਨਹੀਂ ਸੱਪ ਨਹੀਂ ਡੰਗਿਆ ਬਿੱਲੀ ਨੇ ਡੰਗ ਮਾਰਿਆ ਇੱਥੇ ਉਹ ਸੱਪ ਨੇ ਡੰਗਿਆ ਉਹ ਜੋਗੀ ਬਾਬਾ ਉਹ ਮੇਰੇ ਪੁੱਤਰ ਨੂੰ ਛੇਤੀ ਠੀਕ ਕਰ ਦੇ ਮੇਰਾ ਦਿਲ ਘਬਰਾਉਣ ਜਿਆ ਡਿਆ ਤੂੰ ਐਦਾਂ ਕਰ ਮੈਂ ਨਾ ਇਹਦਾ ਡੰਗ ਠੀਕ ਕਰਦਾ ਤੂੰ ਸ਼ਕੰਜਵੀ ਪੀ ਮੇਰਾ ਪੁੱਤਰ ਤੇਰਾ ਦਿਲ ਤੱਕ ਭਰਾਉਣਾ ਹਟੇ ਬਣਾ ਮੇਰਾ ਪੁੱਤਰ ਮਿੱਠਾ ਜਰਾ ਤੇਜ਼ ਰੱਖੀ ਆ ਮੈਂ ਵੀ ਦੋ ਘੁੱਟ ਪੀ ਲਊਗਾ ਨਹੀਂ ਨਹੀਂ ਬਾਬਾ ਜੀ ਮੈਂ ਹੁਣ ਠੀਕ ਆ ਤੂੰ ਮੇਰੇ ਪੁੱਤਰ ਤੇ ਗੌਰ ਕਰ ਹੂੰ ਮੇਰੀ ਤਸਦੀਕ ਇਹ ਗੱਲ ਦੱਸਦੀ ਹੈ ਕਿ ਇਹਨੂੰ ਨਾ ਕੋਈ ਆਮ ਸੱਪ ਨਹੀਂ ਲੜਿਆ ਇਹਨੂੰ ਲੜਿਆ ਖੋਚਲ ਕੌਂਡਾ ਓ ਬਾਬਾ ਜੀ ਐਨਾ ਕੌਂਡਾ ਤੇ ਸੁਣਿਆ ਸੀ ਇਹ ਖੋਚਲ ਕੌਂਡਾ ਇਹ ਸੱਪ ਦਾ ਹੀ ਨਾ ਆਇਆ ਓਏ ਸੱਪ ਹੀ ਹੁੰਦਾ ਹੈ ਹੋਰ ਮੈਂ ਤੇਰੇ ਅਬੂ ਦਾ ਨਾਂ ਲੈਣ ਡਿਆ ਇਹ ਜਿਹੜਾ ਖੋਚਲ ਕੌਂਡਾ ਹੁੰਦਾ ਹੈ ਨਾ ਇਹ ਲੜਨ ਤੋਂ ਬਾਅਦ ਦੁਨੀਆ ਤੋਂ ਗਾਇਬ ਹੋ ਜਾਂਦਾ ਹੈ ਇਹਨੂੰ ਠੀਕ ਕਰਨ ਵਾਸਤੇ ਖੋਚਲ ਕੌਂਡਾ ਨੂੰ ਇੱਥੇ ਜਦਣਾ ਪੈਗਾ ਇਹਦੇ ਸਾਹਮਣੇ ਲਿਆ ਕੇ ਮਾਰਨਾ ਪੈਗਾ ਫੇਰ ਇਹ ਜ਼ਖਮ ਠੀਕ ਹੋਣਾ ਹੈ ਸੱਪ ਲੜੇ ਦਾ ਤੋ ਇਹਦਾ ਕਰ ਜਾਣਾ ਲੱਭ ਗਿਆ ਲਿਆ ਉਹ ਬਾਬਾ ਜੀ ਸੱਪ ਕਿਹੜਾ ਮੇਰਾ ਗਵਾਂਢੀ ਆ ਕਿ ਮੈਂ ਬੂਹਾ ਖੜਕਾ ਕੇ ਉਹਨੂੰ ਖਿੱਚ ਲਿਆਵਾ ਉਹ ਬਾਬਾ ਜੀ ਕਮਾਦਾਂ ਚ ਲੜਿਆ ਤੇ ਉੱਥੇ ਕਿਤੇ ਵੜ ਪੜ ਗਿਆ ਹੋਣਾ ਮੈਂ ਕਿੱਥੋਂ ਲੱਭਾਂ ਉਹ ਤੈਨੂੰ ਲੱਭਣਾ ਵੀ ਨਹੀਂ ਤੇਰਾ ਕਿਹੜਾ ਛੋਟਾ ਮੁੰਡਾ ਕੋਚਾ ਆਇਆ ਕਿ ਤੂੰ ਮੁਸੀਬਤ ਐਲਾਨ ਕਰਾਏਂਗਾ ਤੇ ਕੋਈ ਤੇਰੇ ਘਰ ਛੱਡ ਜਾਊਗਾ ਉਹ ਜੋਗੀ ਬਾਬਾ ਚੁਗਤਾ ਨਾ ਕਰ ਇਹਦਾ ਕੋਈ ਹੱਲ ਕਰ ਨਹੀਂ ਤੇ ਮੇਰਾ ਪੁੱਤਰ ਤੇ ਫੜਕ ਕੇ ਮਰ ਜਾਏਗਾ ਓਏ ਅੱਬਾ ਓਏ ਬੱਬਾ ਤੇਰੇ ਮੂੰਹ ਚ 14 ਚੁੱਲਿਆਂ ਦੀ ਸਵਾਗਤ ਮਨ ਮਾਰਨ ਟੁਰਿਆ ਹੈ ਓ ਬੇਟਾ ਸੱਤਾ ਚੁੱਲਿਆਂ ਦੀ ਸਵਾ ਬੜੀ ਸਵਾਹ ਹੁੰਦੀ ਆ ਉਹ ਦੁਨੀਆ ਦੇ ਨਾਲ ਚੱਲੀਦਾ ਓਏ ਫਿਕਰ ਨਾ ਕਰੋ ਜ਼ਿਕਰ ਨਾ ਕਰੋ ਜੋਗੀ ਬਾਬਾ ਨੇ ਖੋਚਲਕੋਂਡਾ ਬਹੁਤ ਦਰ ਪਹਿਲੇ ਕਾਬੂ ਕਰਕੇ ਆਪਣੇ ਕੋਲ ਰੱਖ ਲਿਆ ਸੀ ਆਓ ਉਹ ਕਿਦਾਂ ਹੋਰਾਂ ਜਿਹੜਾ ਖੋਚਲਕੋਂਡਾ ਹੈ ਉਹ ਗਲੀਆਂ ਚ ਵਾਰਾ ਫਿਰ ਦੱਸੇਗਾ ਮੈਂ ਉਹਨੂੰ 5000 ਤਨਖਾਹ ਤੇ ਰੱਖ ਲਿਆ ਕਿ ਤੂੰ ਨਾ ਮੇਰੇ ਡੇਰੇ ਰੂ ਦੇ ਸਫਾਈ ਕਰਿਆ ਕਰ ਸਭ ਸਫਾਈ ਕਰਦਾ ਉਹ ਕਿਦਾਂ ਉਹਨੇ ਨਾ ਮੂੰਹ ਚ ਵੈਪਰ ਫੜਿਆ ਹੁੰਦਾ ਇੰਜ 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 ਕਰਕੇ ਪੂਰੇ ਬੇੜੇ ਚ ਫਿਰਦਾ ਤੇ ਸਾਰਾ ਬੇੜਾ ਸਾਫ ਹੋ ਜਾਂਦਾ ਕਿਦਾਂ ਐਸਟਾਮ ਵੀ ਸਾਡੇ ਕੋਲ ਹੈ ਆ ਜਿਹੜਾ ਲੰਮਾ ਜਿਹਾ ਮੁੰਡਾ ਤੁਹਾਡਾ ਮੈਨੂੰ ਸੱਦਣ ਆਇਆ ਸੀ ਹਾਂਜੀ ਉਸ ਤੋਂ ਪਹਿਲੇ ਖੋਚਲ ਕੁੰਡਾ ਮੇਰੇ ਕੋਲ ਆਇਆ ਸੀ ਉਹਨੇ ਆ ਕੇ ਮੈਨੂੰ ਦੱਸਿਆ ਕਿ ਮੈਂ ਇੱਕ ਬੰਦੇ ਨੂੰ ਡੰਗ ਮਾਰ ਕੇ ਆਇਆ ਤੇ ਹੁਣ ਮੇਰੇ ਤੇ ਲੱਗਣੀ ਹੈ 324 ਹੂੰ ਮੈਂ ਕਹਿੰਦਾ ਲੇਕਰ ਤੂ ਬਾਬੇ ਕੋ ਆ ਗਿਆ ਹੈ ਮਦਈਆਂ ਕੋਲ ਪਰ ਰਾਲ ਕੇ ਜਾਣਿਆ ਇਸ ਵਾਸਤੇ ਖੋਚਲ ਕੋਂਡਾ ਮੇਰੇ ਕੋਲ ਹੈ ਬਾਬਾ ਜੀ ਸੱਪ ਨੇ ਲੱਤ ਤੇ ਡੰਗ ਮਾਰਿਆ ਉਹਨੇ ਕੋਈ ਫੇਰ ਨਹੀਂ ਮਾਰਿਆ 324 ਬਾਬਾ ਤੂੰ ਤੇ ਖੋਚਲ ਕੋਂਡੇ ਨਾਲ ਵੀ ਬਹੁਤਾ ਖੋਚਲ ਆ ਕਰੋ ਇਹਦਾ ਇਲਾਜ ਹੋ ਜਾਂਦਾ ਠੀਕ ਹੋ ਜਾਂਦਾ ਉਹਦੇ ਵਾਸਤੇ ਤੈਨੂੰ ਇੱਕ ਵਕੀਲ ਕਰਨਾ ਪਏਗਾ ਤੇ ਇਸ ਅਮਲ ਵਾਸਤੇ ਤੈਨੂੰ ਬਤੌਰ ਅੱਬਾ ਗਵਾ ਬਣਨਾ ਪਏਗਾ ਮੈਨੂੰ ਇਹ ਕੰਮਲ ਕਰਨਾ ਪੈਣਾ ਹੈ ਤੇ ਤੁੰਗੋ ਦੇ ਵਿੱਚ ਸ਼ਾਮਲ ਹੋਣਾ ਨਾ ਮੇਰਾ ਉਸੰਭਲ ਚ ਕੀ ਕੰਮ ਆ ਮੈਂ ਖੋਚਲ ਕੌਂਡਾ ਕੱਢਾਂਗਾ ਤੇਰੇ ਸਾਹਮਣੇ ਰੱਖਾਂਗਾ ਦੀਨ ਵਜਾਵਾਂਗਾ ਤੂੰ ਡਾਂਸ ਕਰੇਗਾ ਜਿੱਲੇ ਖੋਚਲ ਕੌਂਡਾ ਮਸਤ ਹੋ ਜਾਏਗਾ ਔਨੂੰ ਇੱਕ ਵਾਰੀ ਫੇਰ ਤੇਰੇ ਮੁੰਡੇ ਦੇ ਜ਼ਖਮ ਤੇ ਲੜਾਵਾਂਗੇ ਤੇ ਸਾਰਾ ਜ਼ਹਿਰ ਕਮਬੈਕ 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 ਹੋਣ ਤੋਂ ਬਾਅਦ ਖੋਚਲ ਕੌਂਡਾ ਮਰ ਜਾਏਗਾ ਤੂੰ ਤੇ ਕਹਿੰਨੇ ਖੋਚਲ ਕੌਂਡਾ ਇਹ ਤਾਂ ਬੜਾ ਤਮਾਸ਼ੀ ਬੀਂ ਗਿਆ ਸੱਪ ਹੁਣ ਇਹਦੇ ਸਾਹਮਣੇ ਮੈਂ ਨੱਚਾਂ ਇਹ ਪੈਸੇ ਪੁਹੇ ਵੀ ਸਿੱਟੇਗਾ ਮੇਰੇ ਵੱਲੋਂ ਭਵੇਂ ਸੱਪ ਕੋ ਪੈਸੇ ਸਟਾਲਾ ਤੇ ਭਵੇਂ ਧੌਂਟ ਸਟਾਲਾ ਡਾਂਸ ਤੇ ਤੈਨੂੰ ਕਰਨਾ ਪਏਗਾ ਆਪਣੇ ਇਸ ਮੋٹے ਪੁੱਤਰ ਦੀ ਖਾਤਰ ਚੱਲ ਕੱਢ ਬਾਹਰ ਸੱਪ ਮੈਂ ਕੋਸ਼ਿਸ਼ ਕਰਦਾ ਤੇ ਪਰ ਗਾਣਾ ਕੋਈ ਚੰਗਾ ਵਜਾਈ ਇਹ ਨਾ ਹੋਵੇ ਕਿ ਬੇਲਾਈ ਮੈਂ ਸਮਝਿਓ ਜੋਗੀ ਬਾਸ਼ਾ ਹਾਂ ਬਤਕਾ ਲੈ ਆਟੇ ਦਾ ਥੈਲਾ ਵੱਡਾ ਮੁੰਡਾ ਕੰਮ ਤੋਂ ਵਿਹਲਾ ਕੱਲੀ ਮੁਟਿਆਰ ਘਰੋਂ ਬਾਹਰ

ਆਸ ਮੋਟੇ ਨੂੰ ਇੱਕ ਵਾਰੀ ਫੇਰ ਡੰਗ ਮਾਰਵਾ ਆ ਆ ਆ ਬਸ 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 ਮਸਤੀ ਨਹੀਂ ਮਸਤੀ ਨਹੀਂ ਮਸਤੀ ਨਹੀਂ ਅਕਚਕਪਾ ਇਹ ਬਾਬਾ ਜੀ ਇਹ ਤੌਣ ਕਿਉਂ ਨਹੀਂ ਚੁੱਕਦਾ ਇਹ ਸਿਰਫ ਮੇਰੇ ਸਾਹਮਣੇ ਨਹੀਂ ਚੁੱਕਦਾ ਕਿਉਂ ਤੁਹਾਡਾ ਕਾਣਾ ਕਾਣਾ ਨਹੀਂ ਨਹੀਂ ਏ ਕਿਹੜਾ ਮੇਰਾ ਮਕਰੂਜ਼ ਆ ਇਹਨੇ ਮੇਰੇ ਪੈਸੇ ਦੇਣੇ ਆ ਬਹੁਤੀਆਂ ਗੱਲਾਂ ਨਾ ਕਰ ਟਾਈਮ ਲੰਘਦਾ ਜਾ ਰਿਹਾ ਮੈਂ ਗਾਣਾ ਵਜਾਉਣਾ ਤੇ ਡਾਂਸ ਸ਼ੁਰੂ ਕਰ ਅੱਛਾ ਬਾਬਾ ਜੀ ਮਿੰਟ ਬੱਚਾ 1 ਮਿੰਟ ਹੁਣ ਕੀ ਹੋਇਆ ਜਿੱਦਾਂ ਤੂੰ ਅੱਛਾ ਡਾਂਸ ਕਰ ਰਿਹਾ ਮੈਨੂੰ ਲੱਗ ਰਿਹਾ ਸੱਪ ਦਾ ਤੇਰੇ ਤੇ ਦਿਲ ਆ ਜਾਣਾ ਤੇ ਬਾਬਾ ਮੈਨੂੰ ਲੱਗਦਾ ਜਿਵੇਂ ਤੂੰ ਵੀਰ ਵਜਾ ਰਿਹਾ ਸੱਪ ਨੇ ਤੇਰੇ ਆ ਲਾ ਜਾਣਾ ਬੱਸ ਬੱਸ ਬੱਚਾ ਬੱਸ ਮੈਨੂੰ ਲੱਗਦਾ ਖੋਚਲ ਕੋਂਡਾ ਮਸਤ ਹੋ ਗਿਆ ਆਹ ਇਹਦਾ ਤੇ ਪਤਾ ਨਹੀਂ ਜੋਗੀ ਬਾਦਸ਼ਾਹ ਮੈਂ ਹੋ ਗਿਆ ਹਾਂ आहा, आहा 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 क्या बात है क्या बात है आहा हा हा हा, हा, हा। मिला छपシगा मिला छपोलाシगा मिला गोंगुलूシगा आ ओ बाबा सापा के तेरा छोटा मुंडा लाडियां करन ने है ते नाल ए सोंगया सोंगया होए एदा कर ए अंदरों रजाई लिया रोगी लालेरी पैर चूस लहर चूस लहर चूस लहर होर लालेरी नीलामू काले पैर चूस लहर चूस लहर होर चूस लौसला निकल गया जहर सारा जहर પી લેયા ઝેર ਮੇਰੇਆ ਬੱਚਿਆ ਹਾਏ ਸੌ ਜਾ ਹਮੇਸ਼ਾ ਦੀ ਨੀਂਦ ਸੌ ਜਾ ਸੌ ਜਾ ਹਮੇਸ਼ਾ ਦੀ ਨੀਂਦ ਸੌ ਜਾ ਆਹਾ ਆਹਾ ਸੌਂ ਗਿਆ ਸੌਂ ਗਿਆ ਲੈ ਬੱਚਾ ਆਹਾ ਇਹਨੂੰ ਬਾਹਰ ਪਿੰਡੋਂ ਬਾਹਰ ਟਿਬਿਆਂ ਚ ਛੁੱਟਿਆ ਫੜ ਲੈ ਫੜ ਲੈ ਨਿਕਲ ਜਾ ਨਿਕਲ ਜਾ ਬਾਸ ਨਿਕਲ ਜਾ ਨਿਕਲ ਜਾ ਨਿਕਲ ਜਾ ਨਿਕਲ ਜਾ ਲੈ ਬੱਚਾ ਬਚ ਗਿਆ ਤੂੰ ਜੇ ਬਾਬਾ ਹੋਰ 15 ਮਿੰਟ ਨਾ ਨਾ ਹੁੰਦਾ ਤੇ ਜਿੱਧਰ ਸੱਪ ਨੂੰ ਨੱਪਣ ਗਏ ਨੇ ਉਧਰ ਤੈਨੂੰ ਨੱਪਣ ਜਾਣਾ ਸੀ ਉਹਨਾਂ ਨੇ ਅੱਲਾ ਖੈਰ ਕਰੇ ਆ ਖੋਲ ਲਾ ਖੋਲ ਲਾ ਖੋਲ ਲਾ ਠੀਕ ਹੋ ਗਿਆ ਤੂੰ ਤੂੰ ਠੀਕ ਹੋ ਗਿਆ ਠੀਕ ਹੋ ਜਾ ਮੈਂ ਤੈਨੂੰ ਦੱਸਣ ਰਿਹਾ ਠੀਕ ਹੋ ਜਾ ਬਸ ਸੁਣ ਭਜ ਨਸ ਉਹਦੇ ਕਾ ਉਹ ਮਰ ਗਿਆ ਉਹ ਮਰ ਗਿਆ ਉਹ ਮਰ ਗਿਆ ਉਹ ਮਰ ਗਿਆ ਓਏ ਓ ਓ ਓ ਓ ਬਾਬਾ ਓ ਬਾਬਾ ਜੀ ਓ ਬਾਬਾ ਓ ਬਾਬਾ ਮੈਂ ਮਰ ਗਿਆ ਓ ਬਾਬਾ ਓ ਬਾਬਾ ਓ ਬਾਬਾ ਓ ਬਾਬਾ ਓ ਬਾਬਾ ਮੈਂ ਸਭ ਸਿੱਟਣ ਗਿਆ ਮੈਨੂੰ ਕੁੱਤੇ ਪੈ ਗਏ ਕੋ ਕੁੱਤੇ ਮੇਰੀ ਪਿੱਲੀ ਦੇ ਦਿਲ ਦੀ ਵੜ ਦਿੱਤੀ ਬਾਬਾ ਜਲਦੀ ਕਰ ਜਲਦੀ ਕਰ ਸਵਾਰੀ ਬਦਲ ਓਹੋ ਸਵਾਰੀ ਬਦਲ ਔ ਤੂੰ ਹੁਣ ਉੱਥੇ ਆ ਜਾ ਸਵਾਰੀ ਬਦਲ ਜਿੱਦਾਂ ਉਹ ਲੰਮਾ ਪੈਸੇ ਲੈਣਾ ਵਾ ਜਾ ਲੰਮਾ ਪੈਸੇ ਲੰਮਾ ਪੈਸੇ ਲੰਮਾ ਪੈਸੇ ਮੋਮ ਮਾਰ ਗਏ ਲੰਮਾ ਪੈਸੇ ਹੌਸਲਾ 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 ਓ ਬਾਬਾ ਬਾਬਾ ਬਰ ਗਏ ਓਹੋ ਇਹ ਤਾਂ ਤੈਨੂੰ ਕਿਸੇ ਕੁੱਤੇ ਕੌਂਡਾ ਨੇ ਵੜਿਆ ਓ ਬਾਬਾ ਬਹੁਤ ਹੀ ਖਤਰਨਾਕ ਡੰਗ ਮਾਰਿਆ ਬਈ ਓ ਬਾਬਾ ਚੱਕ ਮਾਰਿਆ ਬਾਬਾ ਚੱਕ ਵਾਰਿਆ ਚੱਕ ਮਾਰਿਆ ਹਾਂ ਥੋੜੀ ਲੱਤ ਚੱਕ ਆਹ ਆ ਲੈ ਬਈ ਬੇਟਾ ਹਾਂਜੀ ਤੇਰੇ ਪਿਓ ਨੂੰ ਹਾਏ ਕਿਸੇ ਆਮ ਕੁੱਤੇ ਨੇ ਨਹੀਂ ਵੜਿਆ ਹਾਏ ਕਿਸੇ ਕੁੱਤੇ ਦੇ ਪੁੱਤਰ ਨੇ ਵੜਿਆ ਓ ਜੋਗੀ ਬਾਬਾ ਓ ਕੁੱਤਾ ਕੁੱਤੇ ਦਾ ਹੀ ਪੁੱਤਰ ਹੁੰਦਾ ਓ ਹੋਰ ਕਿਹੜਾ ਬੱਕਰੇ ਨੂੰ ਅੱਬਾ ਕਹਿੰਦਾ ਤੇ ਨਾਲੇ ਆਪਦੀ ਤਰਤੀਬ ਸਿੱਧੀ ਕਰ ਵੈਸੇ ਬੜੀ ਗੱਲ ਐ ਤੂੰ ਕਟਾ ਹੋ ਕੇ ਇਨਸਾਨਾਂ ਵਾਲੀ ਗੱਲ ਕਰ ਰਿਹਾ ਬਾਤ ਬਲਕੇ ਇਨਸਾਨ ਹੋ ਕੇ ਕਟਾ ਹੋ ਕੇ ਕੱਟੇ ਹੋ ਕੇ ਇਨਸਾਨ ਦੀ ਕੱਟੇ ਗੱਲ ਕਰ ਰਿਹਾ ਤੂੰ ਉਹ ਮੈਂ ਕੋਈ ਗੱਲ ਨਹੀਂ ਕਰ ਰਿਹਾ ਤੁਸੀਂ ਮੇਰੇ ਅੱਬਾ ਠੀਕ ਕਰੋ ਅੱਛਾ ਤੇ ਤੇਰਾ ਅੱਬਾ ਠੀਕ ਕਰਨ ਵਾਸਤੇ ਇੱਕ ਅਦਦ ਕੁੱਤੇ ਦੀ ਲੋੜ ਹੈ ਜਾ ਲੈ ਕੇ ਆ ਕੁੱਤਾ ਹੋ ਜਾਏਗਾ ਤੇਰਾ ਅੱਬਾ ਠੀਕ ਚੱਲ ਜਾਏਗਾ ਕੁੱਤਾ ਲੈ ਕੇ ਆ हौसला जोगी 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 सप्पण गया कुत्ते ने कि रोगी जोगी रही ना तू किसे जोगी जोगी हौसला हौसला बाबा जी ਤੈਨੂੰ ਬੂਲੀ ਨਸਲ ਦਾ ਕਿਹਾ ਸੀਗਾ ਤੂੰ ਆਪਣੀ ਨਸਲ ਦਾ ਕਤੂਰਾ ਚੁੱਕ ਲਿਆ ਹਾਏ ਚਲੋ ਕੋਈ ਐਸੀ ਗੱਲ ਨਹੀਂ ਮਜਬੂਰੀ ਦਾ ਨਾਂ ਕਤੂਰਾ ਹੁੰਦਾ ਹੈ ਹਾਏ ਖੈਰ ਹੈ ਲੈ ਵੀ ਬੱਚਾ ਤੂੰ ਚਾਹਨਾ ਹੈ ਤੇਰਾ ਪਿਓ ਠੀਕ ਹੋ ਜਵੇ ਹਾਂਜੀ ਤੇ ਫੇਰ ਇਸ ਅਮਲ 'ਚ ਤੈਨੂੰ ਮੇਰਾ ਹਿੱਸੇਦਾਰ ਬਣਨਾ ਪਏਗਾ ਮੈਂ ਬਜਾਵਾਂਗਾ ਬੀਨ ਤੂੰ ਕੁੱਤੇ ਦੇ ਸਾਹਮਣੇ ਕਰੇਂਗਾ ਡਾਂਸ ਕੁੱਤਾ ਹੋਏਗਾ ਮਸਤ ਫੇਰ ਉਹ ਹੀ ਕੁੱਤੇ ਦੀ ਚੁੰਮੀ ਇਸ ਲਤ ਦੇ ਉੱਤੇ ਲਵਾਵਾਂਗੇ ਤੇ ਤੇਰਾ ਵਾ ਤੇਰੇ ਤਰ੍ਹਾਂ ਠੀਕ ਹੋ ਜਾਏਗਾ ਮੈਂ ਵੀਨ ਮਜਾਵਾਂਗਾ ਤੂੰ ਕੁੱਤੇ ਦੇ ਸਾਹਮਣੇ ਡਾਂਸ ਕਰੇਗਾ ਲੈ ਕਿਹੜਾ ਡਾਂਸ ਕੁੱਤਾ ਡਾਂਸ ਕਰਨਾ ਪਏਗਾ ਤੈਨੂੰ ਇਹਦੇ ਨਾਲ ਕੁੱਤਾ ਜਰਮਨ ਸ਼ੈਫਰਡ ਡਾਂਸ ਬੁਲੀ ਡਾਂਸ ਕੁੱਤਾ ਡਾਂਸ ਕਰ ਦਿਆ ਕਰਦਿਆਂ ਤੈਨੂੰ ਨਾਲ ਰੈਪ ਕਰਨਾ ਪਏਗਾ ਉਹ ਕਿਹੜਾ ਰੈਪ ਬਾਬਾ ਜੀ ਡਾਂਸ ਦੇ ਵਿੱਚ ਰੈਪ ਵਾਉ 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 ਵਾਉ

ਤੂੰ ਰੈਪ ਸਹੀ ਨਹੀਂ ਕਰ ਰਿਹਾ ਤੂੰ ਆਵਾਰਾ ਕੁੱਤੇ ਵਾਲਾ ਰੈਪ ਕਰ ਰਿਹਾ ਹੈ ਕਰੇਲੂ ਕੁੱਤੇ ਵਾਲਾ ਰੈਪ ਕਰ ਸ਼ਾਬਾਸ਼ ਹੋ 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 ਰੋਕਾ ਹਾਂ ਰੋਕਾ ਲੈ ਬੱਚਾ ਮੈਨੂੰ ਲੱਗ ਰਿਹਾ ਹੈ ਕਿ ਤੇਰੇ ਡਾਂਸ ਤੇ ਮੇਰੀ ਬੀਨ ਨੇ ਕੁੱਤਾ ਮਸਤ ਕਰ ਦਿੱਤਾ ਹੈ ਬਾਬਾ ਜੀ ਇਹ ਬੀਨ ਵਜਾਉਣ ਨਾਲ ਕੁੱਤਾ ਮਸਤ ਹੋ ਜਾਂਦਾ ਹੈ ਹੋਰ ਕੀ ਬੀਨ ਵਜਾਉਣ ਨਾਲ ਕੁੱਤਾ ਵੱਡਾ ਹੋ ਜਾਂਦਾ ਹੈ ਇਹ ਤੈਨੂੰ ਕਿਦਾ ਪਤਾ ਲੱਗਾ ਵੀ ਕੁੱਤਾ ਮਸਤ ਹੋ ਗਿਆ ਆ ਦੇਖਦਾ ਨਹੀਂ ਹਾਂ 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 मस्त हो गया मस्त हो गया मस्त हो गया मस्त हो गया, है, गया, तो गया है। एक काम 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 करेगा, एक काम करेगा, करेगा, हौसला कार हो जाए ठीक हो जाए ठीक उठ के बैठ, बैठ, उठ उठ के काला, लमकाल लत लमकाल लत आ देखी मस्त हो गया मस्त हो गया मस्त हो गया मस्त हो गया देखी हूं ਆ ਦੇਖੀ ਹੁਣ ਚੱਲ ਬਈ ਚੱਲ ਬਈ ਆ ਵੜਲਾ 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 ਹੋ ਗਿਆ ਕੰਮ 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 ਹੋ ਗਿਆ ਹਾਂ ਗਿਆ ਕੰਮ ਹਾਂ ਬਸ ਐਨੀ ਗੱਲ ਸੀ ਕਿਦਾ ਬਾ ਹੁਣ ਠੀਕ ਆ ਹਾਂ ਜੋਗੀ بابا ਤੇਰਾ ਬੜਾ ਸ਼ੁਕਰੀਆ ਸੱਡਾ ਬਾ ਠੀਕ ਹੋ ਗਿਆ ਆ ਠੀਕ ਹੋ ਹੀ ਜਾਣਾ ਸੀਗਾ ਲੈ ਬੱਚਾ ਠੀਕ ਹੋ ਗਿਆ ਦੋਨੋਂ ਮੈਂ ਹੁਣ ਚੱਲਦਾ ਆ ਸਾਡੇ ਆਫਿਸ ਦਾ ਟਾਈਮ ਹੋ ਗਿਆ ਚੰਗਾ ਬਾਬਾ